हाँ जी सर, सर अज जो एक महीने का टाइम दिता से दुकानदारों रेहड़ी वालू
ਅੱਜ ਕਾਰਵਾਈ ਕੀਤੀ ਗਈ, ਕਿਸ ਤਰ੍ਹਾਂ ਦੇਖਦੇ ਆ? ਇਸ ਤਰ੍ਹਾਂ ਕਿ ਆਪਾਂ ਇਹਨਾਂ ਸਾਰਿਆਂ ਨੂੰ ਨੋਟਸ ਵਗੈਰਾ ਪਹਿਲਾਂ ਹੀ ਕੱਢ ਦਿੱਤੇ ਸੀਗੇ, ਅਸੀਂ ਬਕਾਇਦਾ ਮੁਨਾਜੀ ਕਰਾਈ ਸੀਗੀ ਕਿ ਇਹ ਸਾਰਾ ਜਿਹੜਾ ਰੋਡ ਤੋਂ ਜਿਹੜਾ ਕਬਜ਼ਾ ਆ ਉਹ ਹਟਾ ਲਿਆ ਜਾਣ। ਉਸ ਤੋਂ ਬਾਅਦ ਇਹਨਾਂ ਨੂੰ ਸਾਡੀ ਵੱਲੋਂ ਰਿਟਨ 'ਚ ਨੋਟਿਸ ਵੀ ਆਏ ਆ, ਅਸੀਂ ਇਹਨਾਂ ਨੂੰ ਹਫ਼ਤਾ 10 ਦਿਨ ਦਾ ਟਾਈਮ ਦਿੱਤਾ ਮੁਨਾਦੀ ਕਰਵਾਈ, ਉਹਦੇ ਬਾਵਜੂਦ ਵੀ ਇੱਕ ਮਹੀਨੇ ਤੋਂ ਬਾਅਦ ਵੀ ਇਹ ਜਿਹੜੇ ਨਜਾਇਜ਼ ਕਬਜ਼ੇ ਨਹੀਂ ਹਟੇ। ਉਸ ਤੋਂ ਬਾਅਦ ਅੱਜ ਸਾਨੂੰ ਮਜਬੂਰਨ ਵਿੱਚ ਇਹ ਜਿਹੜਾ ਸਖ਼ਤ ਕਦਮ ਉਠਾਉਣਾ ਪੈ ਰਿਹਾ, ਔਰ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਅੱਜ ਤਾਂ ਅਸੀਂ ਇੱਕ ਮਾਰਕੀਟ ਕੀਤੀ ਆ, ਇਹ ਹੁਣ ਜਿਹੜਾ ਓਪਰੇਸ਼ਨ ਆ ਇਹ ਅੱਗੇ ਚੱਲਦਾ ਰਹਿਣਾ ਆ। ਅਸੀਂ ਬਾਕੀ ਬਾਜ਼ਾਰਾਂ 'ਚ ਵੀ ਜਿੰਨ ਵੀ ਆਪਣੀਆਂ ਸ਼ੈੱਡਾਂ ਬਣਾ ਕੇ ਪਬਲਿਕ ਦਾ ਰਸਤਾ ਰੋਕਿਆ ਆ ਉਹਨੂੰ ਅਸੀਂ ਡਿਮੋਲਿਸ਼ ਕਰ ਦੇਣਾ। ਇਸ ਲਈ ਮੇਰੀ ਪਾਰਸ਼ੈਲਿਟੀ ਹੋ ਰਹੀ ਆ, ਪਲੀਜ਼ ਸਾਡੇ ਨਾਲ ਧੱਕਾ ਕੀਤਾ ਦੁਕਾਨਦਾਰ ਨਾਲ, ਦੁਕਾਨਦਾਰ ਨੂੰ ਸੜਕ ਸਖਤੀ ਕਰਨ ਦਾ ਸਾਨੂੰ ਕੋਈ ਸ਼ੌਂਕ ਨਹੀਂ ਹੋ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਨਾਲ ਸਹਿਯੋਗ ਕੀਤਾ ਜਾਵੇ, ਇਹਦੇ ਨਾਲ ਜਿਹੜੀ ਆਮ ਪਬਲਿਕ ਨੂੰ ਹੀ ਆਰਾਮ ਹੋਣਾ ਹੈ। ਕੱਲ੍ਹ ਨੂੰ ਜਿੰਨੀ ਜ਼ਿਆਦਾ ਟ੍ਰੈਫਿਕ ਆ ਇੱਥੇ ਐਕਸੀਡੈਂਟ ਹੁੰਦੇ ਆ, ਲੋਕਾਂ ਨੂੰ ਆਉਣ ਜਾਣ 'ਚ ਪ੍ਰੋਬਲਮ ਹੁੰਦੀ ਆ, ਔਰ ਮੈਨੂੰ ਲੱਗਦਾ ਕਿ ਸਾਡੀ ਇਸ ਕਾਰਵਾਈ ਤੋਂ ਆਮ ਪਬਲਿਕ ਖੁਸ਼ ਵਾ, ਅਤੇ ਸਾਨੂੰ ਇਹ ਅਸੀਂ ਜੋ ਕਰ ਰਹੇ ਹਾਂ ਪਬਲਿਕ ਦੀ ਡਿਮਾਂਡ 'ਤੇ ਕਰ ਰਹੇ ਹਾਂ। ਸਰ ਕਈ ਦੁਕਾਨਦਾਰ ਜਿਹੜੇ ਹੈਗੇ ਉਹ ਕਹਿੰਦੇ ਕਿ ਸਾਡੇ ਨਾਲ ਜਿਹੜਾ ਹੈਗਾ ਧੱਕਾ ਕੀਤਾ ਜਾ ਰਿਹਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜੀ, ਸਾਰਿਆਂ ਨੇ ਨਜਾਇਜ਼ ਤੌਰ 'ਤੇ ਕਬਜ਼ੇ ਕੀਤੇ ਆ, ਕਮੇਟੀ ਨੇ ਨੋਟਿਸ ਦਿੱਤੇ ਆ, ਮੁਨਾਦੀ ਹੋਈ ਆ, ਤੁਹਾਡੇ ਪ੍ਰੈਸ ਨੋਟ ਰਾਹੀਂ ਅਸੀਂ ਇਹਨਾਂ ਨੂੰ ਅਪੀਲ ਵੀ ਕੀਤੀ ਆ। ਉਸ ਤੋਂ ਬਾਅਦ ਵੀ ਜੇ ਕੋਈ ਕਹੇਗਾ ਕਿ ਇਹ ਧੱਕਾ ਆ ਤਾਂ ਇਹ ਸਾਡੀ ਕਾਨੂੰਨੀ ਕਾਰਵਾਈ, ਆਪਾਂ ਚੱਲਦੀ ਰਹੋਗੇ। ਸਰ ਜਿਵੇਂ ਕਿ ਸਬਜ਼ੀ ਮੰਡੀ ਵੱਲ ਜੇ ਗੱਲ ਕਰੀਏ ਜਾਂ ਅੰਬੇਦਕਰ ਚੌਂਕ ਤੋਂ ਦੱਖਣੀ ਗੇਟ ਤੱਕ, ਇਸ ਤਰ੍ਹਾਂ ਦੇ ਬਹੁਤ ਕਬਜ਼ੇ ਹੈਗੇ, ਕਿਸ ਤਰ੍ਹਾਂ ਦੇਖਦੇ ਹਾਂ? ਇਹ ਆਪਾਂ ਹੌਲੀ ਹੌਲੀ ਸ਼ੁਰੂ ਕਰ ਦਿੱਤਾ ਜੀ ਅੱਜ, ਬਸ ਸਾਨੂੰ ਸਹਿਯੋਗ ਦਿਵੋ, ਆਪਾਂ ਤੁਹਾਡਾ ਸਾਰਾ ਸ਼ਹਿਰ ਸਾਫ਼ ਕਰ ਦਿਓ। ਕਿੰਨਾ ਟਾਈਮ ਲੱਗੇਗਾ? ਇਹਨੂੰ ਕਿਹਾ ਨਹੀਂ ਜਾ ਸਕਦਾ, ਬਟ ਇਹ ਅਗਲਾ ਮਹੀਨਾ ਚੱਲਣਾ ਜੀ ਸਾਰਾ। ਰੋਜ਼ ਅਸੀਂ ਇੰਨਾ ਕੁ ਏਰੀਆ ਕਰਾ ਕਰਾਂਗੇ, ਠੀਕ ਹੈ ਨਾ, ਸਾਡੇ ਹੋਰ ਵੀ ਕੰਮ ਹੁੰਦੇ ਆ, ਅਸੀਂ ਉਹਦੇ ਵਿੱਚ ਸਪੈਸ਼ਲ 2 ਘੰਟੇ ਜਿਹੜੇ ਆ ਉਹ ਨਜਾਇਜ਼ ਕਬਜ਼ਿਆਂ ਨੂੰ ਦੇ ਰਹੇ ਹਾਂ, ਔਰ ਮੈਨੂੰ ਆਸ ਆ ਕਿ ਲੋਕ ਸਾਨੂੰ ਸਹਿਯੋਗ ਵੀ ਕਰਨਗੇ ਅਤੇ ਸਾਡਾ ਸਾਥ ਵੀ ਦੇਣਗੇ। ਥੈਂਕ ਯੂ ਸਰ। ਮਿਲਕਬਾਰ ਚੰਕਰ ਰੋਡ 'ਤੇ ਨੀਅਰ ਅੰਬੇਦਕਰ ਚੌਂਕ ਦਾ ਮਾਲਕ ਹਾਂ। ਮੈਨੂੰ ਨੋਟਿਸ ਚਲੋ ਆਇਆ ਹੈਗਾ, ਮੈਨੂੰ ਮੰਨ ਲੈਂਦਾ ਵਾਂ, ਪਰ ਪਾਰਸ਼ੈਲਿਟੀ ਕਮੇਟੀ ਨੇ ਕੀਤੀ ਆ, ਇੱਕ ਸਾਈਡ ਲਾਉਂਦੇ ਵੀ ਇੱਕ ਸਾਈਡ ਨਹੀਂ ਲਾਉਂਦੇ ਵੀ, ਅੱਧੀਆਂ ਦੁਕਾਨਾਂ ਛੱਡਦੇ ਵੀ ਅੱਧੀਆਂ ਦੁਕਾਨਾਂ, ਇਹ ਪੈਸੇ ਲੈ ਰਹੇ ਆ, ਘਪਲਾ ਕਰ ਰਹੇ, ਹਾਈ ਸਿਰ ਘਪਲਾ ਹੋ ਰਿਹਾ ਕਮੇਟੀ 'ਚ, ਨੁਕਸਾਨ ਕਰੇ ਜਿਹੜੇ ਪੈਸੇ ਦਿੰਦੇ ਆ ਉਹਨਾਂ ਦਾ ਕੁਛ ਨਹੀਂ ਕਰਦੇ, ਜਿਹੜੇ ਪੈਸੇ ਨਹੀਂ ਦਿੰਦੇ ਉਹਨੂੰ ਕੰਮ ਕਰਦੇ ਉਹਨਾਂ। ਇਸ ਕਰਕੇ ਜੇ ਬਰਾਬਰ ਰੱਖਣਾ, ਸਾਰੇ ਸ਼ਹਿਰ ਨੂੰ ਬਰਾਬਰ ਰੱਖਣ, ਰਿਕੁਐਸਟ ਦਾ ਕੋਈ ਮਤਲਬ ਨਹੀਂ, ਰਿਕੁਐਸਟ ਵੀ ਕਰਦੇ ਤਾਂ ਵੀ ਨਹੀਂ ਗੱਲ ਸੁਣਦੇ ਸਾਡੀ ਕੋਈ, ਅਸੀਂ ਰਿਕੁਐਸਟ ਕਰ ਰਹੇ ਸਾਨੂੰ 2 ਦਿਨ ਦਾ ਵਕਤ ਦਿੱਤਾ ਜਾਵੇ, ਕੋਈ ਰਿਕੁਐਸਟ ਨਹੀਂ ਮੰਨਦੇ ਕੋਈ, ਪਾਰਸ਼ੈਲਿਟੀ ਕੀਤੀ ਜਾ ਰਹੀ ਹੈ। ਅਸਟ ਜਿਹੜਾ ਨੋਟਿਸ ਆਇਆ ਉਹ ਕਿੰਨਾ ਚਿਰ ਹੋ ਗਿਆ ਤੁਹਾਨੂੰ ਆਇਆ? 5 ਦਿਨ ਹੋਏ ਸਰ ਆਏ ਨੂੰ। ਮੈਂ ਹੁਣ ਵੀ ਸਰ ਇਹੋ ਸਾਨੂੰ ਕਿਹਾ ਸੀ ਸਾਨੂੰ 2-3 ਦਿਨ ਦਾ ਵਕਤ ਦਿਓ, ਮੇਰਾ 4-5 ਲੱਖ ਦਾ ਨੁਕਸਾਨ ਹੋ ਗਿਆ, ਹੁਣ ਮੈਨੇ ਤੋੜ ਦਿੱਤਾ ਸਾਰਾ ਕੁਝ, 4-5 ਲੱਖ ਦਾ ਟੈਂਕਰ ਵੀ ਤੋੜ ਦਿੱਤਾ, ਅੰਦਰੋਂ ਮੇਰਾ ਏਸੀ 2 ਨੇ AC ਖਰਾਬ ਹੋ ਗਏ, ਬਿਜਲੀ ਦੀ ਫਿਟਿੰਗ ਸਾਰੀ ਖਰਾਬ ਹੋ ਗਈ, 2-3 ਲੱਖ ਦੀ ਮੇਰੀ ਭੱਠੀ ਖਰਾਬ ਹੋ ਗਈ ਆ, ਇਹ ਕੌਣ ਭਰਵਾਈ ਕਰੇਗਾ? ਸਾਰੀ ਕਮੇਟੀ ਦਾ ਕਵੇਟ ਕਰਨਗੇ? ਮੇਰੀ ਜਾਣ ਬੁੱਝ ਕੇ ਕਰਵਾਇਆ ਗਿਆ ਹੈ, ਇਸ ਟਾਈਮ ਪਾਰਸ਼ੈਲਿਟੀ ਕਰਦੀ ਕਮੇਟੀ, ਪਾਰਸ਼ੈਲਿਟੀ ਕਰਦੀ ਪਈ ਆ, ਅਸੀਂ ਕੋਰਟ 'ਚ ਪੇਸ਼ ਹੋਵਾਂਗੇ, ਕੋਰਟ 'ਚ ਪੇਸ਼ ਹੀ ਕਰਾਂਗੇ। ਜੀ ਸਰ, ਸਰ ਕੀ ਨਾਮ ਜੀ? ਮੇਰਾ ਨਾਮ ਜਰਨੈਲ ਸਿੰਘ ਜੀ। ਜਰਨੈਲ ਸਿੰਘ ਜੀ, ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਨਗਰ ਕੌਂਸਲ ਵੱਲੋਂ, ਕਿਸ ਤਰ੍ਹਾਂ ਦੇਖਦੇ ਆ? ਬਹੁਤ ਵਧੀਆ ਕਾਰਵਾਈ ਆ ਜੀ, ਇੱਕ ਤੋਂ ਵੱਡੀ ਉਹ ਕਾਰਵਾਈ ਹੋਣੀ ਚਾਹੀਦੀ ਆ ਜੀ। ਬੱਸ ਸਟੈਂਡ ਤੋਂ ਸ਼ੁਰੂ ਹੋਵੋ, ਜਿਹਨਾਂ ਦਾ ਸਮਾਨ ਮੰਨ ਲਓ ਬਾਹਰ ਹੈਗਾ, ਸਾਰਿਆਂ 'ਤੇ ਕਾਰਵਾਈ ਕਰੋ, ਇਹ ਨਹੀਂ ਹੈ ਪਿੱਛੋਂ ਛੱਡ ਕੇ ਤੁਸੀਂ ਗਾਂਹ ਆ ਕੇ ਕਾਰਵਾਈ ਕਰੋ। ਹੁਣ ਸਾਹਮਣੇ ਆ, ਇੱਥੋਂ ਤੁਸੀਂ ਸਮਾਨ ਚੱਕ ਕੇ ਲੈ ਗਏ, ਉਹ ਸਾਹਮਣੇ ਵੀ ਸਮਾਨ ਪਿਆ, ਉਹ ਉੱਦਾਂ ਹੀ ਲੱਗਾ ਹੋਇਆ, ਕੀ ਗੱਲ? ਆਹ ਤੁਸੀਂ ਸ਼ੰਕਰ ਰੋਡ ਮੋੜੋ, ਇੱਥੇ ਜਨਰੇਟਰ ਬਾਹਰ ਪਿਆ, ਪੱਕੀਆਂ ਟੂਟੀਆਂ ਲੱਗੀਆਂ ਹੋਈਆਂ, 6-6 ਫੁੱਟ ਉਹਨਾਂ ਦੀਵਾਰ ਕੀਤੀ ਹੋਈ, ਉਹ ਇੱਕ ਵੱਡੇ ਉਹ ਕੰਮ ਕਰੋ ਜਿਹੜਾ ਕਰਨਾ, ਇਹ ਨਹੀਂ ਹੈਗਾ ਵਿੱਚੋਂ ਛੱਡ ਕੇ ਗਾਂਹ ਆ ਕੇ ਲੱਗ ਜਾਓ ਤੁਸੀਂ। ਕੀ ਲੱਗਦਾ ਕਿ ਪਾਰਦਰਸ਼ੀ ਕੀਤੀ ਜਾ ਰਹੀ ਹੈ? ਜੇ ਟ੍ਰੈਫਿਕ ਦੀ ਸਮੱਸਿਆ ਹੈਗੀ ਆ, ਅਸੀਂ ਪ੍ਰਸ਼ਾਸਨ ਦੇ ਨਾਲ ਹੈ, ਇੱਕ ਵੱਡੇ ਉਹ ਸਾਰਾ ਕੰਮ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਠੀਕ ਹੈ। ਹਾਂਜੀ ਸਰ, ਸਰ ਅੱਜ ਤੁਹਾਨੂੰ ਵੀ ਨਗਰ ਕੌਂਸਲ ਪਹੁੰਚਣਾ ਪਿਆ, ਕੀ ਕਾਰਨ ਹੋ ਗਿਆ? ਦੇਖੋ, ਬੜੇ ਦੁੱਖ ਦੀ ਗੱਲ ਆ ਕਿ ਅੱਜ ਜਿਹੜੀ ਕਾਰਵਾਈ ਮਿਊਨਸੀਪਲ ਕਮੇਟੀ ਨਕੋਦਰ ਦੇ ਮੁਲਾਜ਼ਮਾਂ ਵੱਲੋਂ ਕੀਤੀ ਗਈ ਆ, ਸ਼ਹਿਰ ਵਿੱਚ ਇੱਕ ਬਹੁਤ ਹੀ ਸਤਿਕਾਰਯੋਗ ਸਮਾਜ ਸੇਵਕ ਸਾਬਕਾ MC ਸਰਦਾਰ ਭਗਵਾਨ ਸਿੰਘ ਪਰੂਤੀ ਦੀ ਦੁਕਾਨ ਢਾਈ ਗਈ ਆ, ਉਹਨਾਂ ਦਾ ਸਮਾਨ ਤੋੜਿਆ ਗਿਆ, ਉਹਨਾਂ ਦੀ ਦੁਕਾਨ ਨੂੰ ਅੱਗ ਲੱਗੀ, ਉਹਨਾਂ ਦੇ ਫਰਿੱਜ, ਉਹਨਾਂ ਦੇ AC ਸਾਰੇ ਤੋੜਤੇ, ਬੜੀ ਬਦਤਮੀਜ਼ੀ ਨਾਲ, ਗੁੰਡਾਗਰਦੀ ਦੇ ਤਰੀਕੇ ਨਾਲ ਅਤੇ ਬਹੁਤ ਵੱਡੇ ਧੱਕੇ ਦੇ ਨਾਲ ਉਹਨਾਂ ਦੀ ਦੁਕਾਨ ਉਹਨਾਂ ਨੇ ਭੰਨੀ ਜਾ ਕੇ, ਨਾਲ ਇੱਕ ਸਬਜ਼ੀ ਦਾ ਮੁੰਡਾ ਵਿਚਾਰਾ ਸਬਜ਼ੀ ਦੀ ਜਾਂ ਦੁਕਾਨ ਕਰਦਾ, ਉਹਦੀ ਸਾਰੀ ਸਬਜ਼ੀ ਖਿਲਾਰਤੀ, ਉਹਨੇ ਪਤਾ ਨਹੀਂ 10,000-15,000 ਦੀ ਸਬਜ਼ੀ ਲਿਆਂਦੀ ਸੀ ਜਾਂ ਵੱਧ ਦੀ ਸੀਗੀ, ਉਹ ਖਿਲਾਰਤੀ, ਕੁਛ ਕਈਆਂ ਦੇ ਸਮਾਨ ਚੱਕ ਲਿਆ ਕਈਆਂ ਦਾ, ਅੱਜ ਸਾਰਾ ਸ਼ਹਿਰ ਇੱਥੇ ਇਕੱਠਾ, ਦੁਕਾਨਦਾਰ ਇਕੱਠੇ ਇਸ ਆਪਣੇ ਕਾਰਵਾਈ ਦੇ ਵਿਰੁੱਧ ਵਿੱਚ,
इन्हों नोटिस आया सी प्रूती साहब नू या बाकी दुकानदारां नू समान पिछे करन दा, समान पिछे करना चाहिए, ट्रैफिक की समस्या हल होनी चाहिए आ। बट ये नहीं है कि तुसी एक दुकान बनी आ, दुकान के शीशे पाते हो, उन्होंने फ्रिज तोड़ दो, ए सी तोड़ दो, एक एड्डी वड्डी मशीन की की लोड़ सी लिया के जान दे उत्ते, एक कड़ा कोई बुलडोजर ना, आप कोई कलोनी ढाणी सी, एक काम बहुत धक्के ना पिन पॉइंट करके टारगेट करके सरदार भगवान सिंह प्रूती करके अकाली दल के लीडर ने शहर के तकरीबन 90 नोटिस गए आ। 88वां नोटिस भगवान सिंह प्रूती नूं गया ते 88वें दे कारवाई होई, एक तो लैके बाकी 90 तक किसी कारवाई नहीं होई। इहदा मतलब जिहड़ी आम आदमी की MLA आ उहनूं समझ लेना चाहिए कि इत्थे कांग्रेस की सरकार रही, अकाली दल की सरकार रही, BJP की सरकार रही, कभी इदां दा माहौल नहीं पैदा किया, किसी कभी किसी ने असी बदलाखोरी नहीं की, किसी ने वितकरा नहीं किया, किसी ने असी कहानी वंड नहीं की, ऊंट किसी ने भी असी अपने विरोधियों की निगाह ना नहीं देखिया। जो अज आम आदमी पार्टी की सरकार कर रही आ, जी लोकल MLA आ, लोगों ने वोटा पाइया शहर ने, अब शहर सारा ही वो अपने विरोधता कर रहा, अब बीबिया वो विरोधता कर रही ने जिन्होंने वोटा पाइया। मेरा कहने तो भाव यह कि अच्छ लोकतंत्र के विरुद्ध बहुत वही कार्रवाई नकोदर की म्यूनसिपल कमेटी ने की आ, जी अगे कभी नकोदर च देखने मिली नहीं। असी यदि पुरजोर अपने करड़े शब्दों से निखेधी करते हैं, असी इन लोगों का तो जोड़ा इन्हों का नुकसान होया वह इंसाफ मंगते हैं, इन्हों का जोड़ा माली नुकसान होया जोड़ा म्यूनसिपल कमेटी आ देनदार की हकदार आ, या आम आदमी पार्टी की सरकार इन्हों माली जो नुकसान आदि भरपाई करनी चाहिए आ, वह मुआवजा मिलना चाहिए, कि बिल ना चकता, कि अपनी रेहड़ी ढाती, किसी को कहें पाकिस्तान चल जाओ, किसी को कहें उत्थे चल जाओ, साडा देश आ, असी हिंदुस्तान के नागरिक हाँ, तो तुम साढ़े ना इदा का वितकरा करोगे तो लोग बर्दाश्त नहीं करे, लोग तोड़ा जलूस कढ़ एक दिन आऊगा, तुहानू ये लोगों का जिहड़ा विद्रोह आ, लोगों का गुस्सा उहदा सामना करना पऊगा। जो अज होया बड़ा निंदन योग होया, अगे कदी नहीं होया। मैं फिर कहना कि इत्थे समरा साहब आए, इत्थे होर भी लीडर आए, असी भी रहे, पर असी लोगों के सेवादार बन के रहे हाँ, असी किसी कभी भी किसी को ओए नहीं आख्या, किसी का नुकसान नहीं किया, चाहे किसी पार्टी का होवे, साडे शहर के वो नागरिक ने, साडे शहर के वसिंदे ने, उहदा सत्कार करना चाहिए ना कि उहदा नुकसान करना चाहिए। सो अज जिहड़ी आम आदमी की MLA आ वो अज लोगों के कटहरे च खड़ी आ, उहनूं कोई जवाब नहीं उहदे कोल, लेकिन असीं जवाब मंगदे हां उहनूं उत्थों कि प्रूती साहब का मुआवजा देवे, आ जिहड़ा मेरा वीर आ जिहदी हजारां की सब्जी खराब हुई रिंकू उहदा मुआवजा देवे, जिहड़ियां रेहड़ियां वाला समान चक्के लिआंदा आ उहनां दा मुआवजा देवे, ते कारोबार जिवें पहलां चलदे सी इह उदां ही चलदे रहिणे आ। कोई इत्थे शक्ति नहीं कि कारोबार इन्हां दे अपने ढा सकूगी जां इन्हां दे कम बंद कर सकूगी। दिल्ली भी इदां ही आ, चंडीगढ़ बॉम्बे भी इदां ही आ, सारे देश के हालात ये आ, ते नकोदर कोई नवा चंद चढ़ गया दसो तुसीं, ते सारे देश का सिस्टम इदां दा, सारे देश रेहड़ियां लगदियां, सारे देश में लोगों ने शेडां पाईयां। जलंधर चल जाओ, जिस मर्जी रैणक बाजार चल जाओ, बाजार शेखा चल जाओ, GT रोड पर चल जाओ, मॉडल टाउन चल जाओ, किसी शहर दुकान पर चल जाओ, सारे इदां ही आ। ट्रैफिक की समस्या हल होनी चाहिए आ, लेकिन उहदा हल ते अपने तरीके होर ने। इत्थे बाबा महाराज शाह जी मत्था टेकणी संगत, बाबा लाल पातशाह जी आउंदी आ, और इत्थे मालड़ी साहब पंजवें पातशाह का स्थान आ, उत्थे संगत आउंदी आ, लेकिन ट्रैफिक की समस्या पुलिस नूं या प्रशासन नूं दूर करनी चाहिए आ। उहदे नाल EO का कोई वास्ता नहीं, EO अज गलत काम विच EO फस गया, EO ने अपने MLA दे कहण ते या सरकार दे नुमाइंदियां दे कहण ते अज इन्हां प्रूती साहब नूं ते रिंकू नूं टारगेट किया, जिहड़ा कि सारा शहर विरोध कर रहा। फिर अखीर च मैं कहना कि इन्हां नूं मुआवजा सरकार नूं देना चाहिए, आम आदमी पार्टी नूं इन्हां दे जिहड़े जख्मां दे लूण छिड़कण की बजाए जख्मां ते मलम लाउण की लोड़ आ। अज इन्नी संगत आई आ, इन्हां सारिआं दा मैं अपने वल्लों बहुत बहुत धन्नवाद करदा। वाहिगुरू जी का खालसा, वाहिगुरू जी की फतेह।